वेलकम टू खन्ना न्यूज़ लाइव। केंद्र दी भाजपा सरकार वल्लों लागू किए खेती कानूनों के विरोध में किसान मजदूर जथेबंदियों वल्लों खन्ना के जीटी रोड से दाणा मंडी अगे रोस प्रदर्शन करते हुए प्रधानमंत्री नरेंद्र मोदी, गृह मंत्री अमित शाह, खेती मंत्री नरेंद्र सिंह तोमर खिलाफ जम के नारेबाजी की अते मोदी सरकार के पुतले फूके गए। इस तो पहला रेलवे स्टेशन विखे लगातार चल रहे 22वें दिन के रोस धरने दौरान बुलारिया ने संबोधन किया। इस तो बाद किसानों वालों मोदी सरकार की अर्थी बना के ट्रैक्टर ट्रालिया ते जरीपा राही वड्डा रोस मार्च रेलवे स्टेशन तो चल के रेलवे रोड तो हुंदे होए अमलोह रोड चौंक तो जीटी रोड ते दाणा मंडी दे गेट अगे पहुंचे। इस मौके संबोधन करदिया भारतीय किसान यूनियन दे सूबा प्रधान रजिंदर सिंह बैनीपाल ने कहा कि किसान जथेबंदियों दे सद्दे ते पंजाब भर विच किसानां ते काले कानून थोपण वाले रावण रूपी प्रधानमंत्री नरेंद्र मोदी दी सरकार दे पुतले फूके गए। उन्हां कहा कि जदों तक केंद्र दी सरकार खेती कानून वापस नहीं लै लैंदी उदों तक किसान संघर्ष निरंतर जारी रहणगे। उन्हां कहा कि 27 अक्तूबर नूं दिल्ली विखे किसान जथेबंदियां दी मीटिंग विच जो फैसला लिया जाएगा उस अनुसार अगले संघर्ष की रूपरेखा तैयार की जाएगी। मजदूर मजबूर होना पिया एदी जिम्मेवार केंद्र दी सरकार राजनेता ने जिन्होंने परिस्थितियां माहौल पैदा करिया। अज असी रावण की जगह उस मोदी और अमित शाह और जिहड़ा खेती मंत्री आ तोमर उहदे जिहड़े पुतले ने किसानां वल्लों मजदूरां वल्लों फूके गए और यह जिहड़ी सेंटर की तानाशाह सरकार आ इहनूं जगाउण दे लई कि पंजाब दे लोग जिउंदा ने, पंजाब दे लोग हारे नहीं, पंजाब दे लोग जित्तणगे और पूरे भारत दे किसान मजदूर अपना हक लैके। तुसीं मंडी नाल जुड़े हो जिद्दां मजदूरां दे हक्कां ते डाका मारिया गया, कोई मजदूर भी नवीं एजिटेशन शुरू करन जा रहे ने? बिल्कुल जी बिल्कुल, 29 तरीक नूं असीं इथों नेड़े बीजे तो मजदूरां दी जिहड़ी एजिटेशन शुरू कीती जा रही आ। जिद्दां किसानी ते डाका, उस तों एक दिन पहलां मजदूरां दा जिहड़ा लेबर एक्ट आ 1970 दा लेबर एक्ट आ जिहड़ा बड़ियां कुर्बानियां नाल प्राप्त होया सी उह भी तहश नहश करता सरमाएदारां नूं, कारपोरेट घराणियां नूं और जिन्हां राजनेतां दा हिस्सा विच उन्हां नूं खुश करन दे लई लेबर एक्ट नूं भी तोड़िया गया और जिहड़ा मंडीकरण एक्ट आ उहनूं भी तोड़िया। ਪੱਟੀ ਸਾਹਿਬ, ਜਿਹੜਾ ਅੱਜ ਪੁਤਲਾ ਫੂਕਿਆ ਮੋਦੀ ਦਾ, ਇਹ ਜਿਹੜਾ ਕਿਸਾਨਾਂ ਦਾ ਧਰਨਾ ਮੁਜ਼ਾਹਰਾ ਲਗਾਤਾਰ ਚੱਲਦਾ ਰਹੂ ਜਾਂ ਸਮਾਪਤ ਹੋ ਜੂ? ਨਹੀਂ ਜੀ, ਧਰਨਾ ਮੁਜ਼ਾਹਰਾ ਇੱਕ ਦਿਨ ਚੱਲਦਾ ਰਹੂ ਜਦ ਤੱਕ ਇਹ ਕਾਲੇ ਬਿੱਲ ਵਾਪਸ ਨਹੀਂ ਹੁੰਦੇ। ਅਸੀਂ ਮੋਦੀ ਸਰਕਾਰ ਦਾ ਇੱਕ ਨੇ ਪਿੰਡ ਸਿਆਪਾ ਕਰਦੇ ਰਹਿਣਾ। ਇਹ ਕਾਲੇ ਕਾਨੂੰਨ ਜੋ ਮੋਦੀ ਸਰਕਾਰ ਨੇ ਕਿਸਾਨਾਂ ਤੇ ਥਾਪਿਆ ਇਹ ਬਹੁਤ ਨਿੰਦਣਯੋਗ ਨੇ। ਇਹਦੇ ਨਾਲ ਕਿਸਾਨ ਦੇ ਗਰਦਨ ਤੇ ਆ ਰਹੀ ਆ, ਇਹ ਆ ਰਹੀ ਮੋਦੀ ਸਰਕਾਰ ਨੇ ਇਹੋ ਜਿਹੀ ਰੱਖੀ ਆ, ਸਾਡੀਆਂ 2 ਸਾਲਾਂ ਚ ਗਰਦਨਾਂ ਵੱਢੀਆਂ ਜਾਣੀਆਂ ਨੇ। ਇਸ ਕਰਕੇ ਅਸੀਂ ਅੱਜ 22 ਦਿਨ ਹੋ ਗਏ ਸਾਨੂੰ ਸਟੇਸ਼ਨ ਤੇ ਧਰਨਾ ਪ੍ਰਦਰਸ਼ਨ ਸਾਡਾ ਚੱਲ ਰਿਹਾ। ਅੱਜ ਦੁਸਹਿਰੇ ਵਾਲੇ ਦਿਨ ਅਸੀਂ ਮੋਦੀ ਦਾ ਤੇ ਅਮਿਤ ਸ਼ਾਹ ਦਾ ਤੇ ਖੇਤੀਬਾੜੀ ਮੰਤਰੀ ਦਾ ਪੁਤਲਾ ਫੂਕ ਕੇ ਧਰਨਾ ਮੁਜ਼ਾਹਰਾ ਕਰਿਆ। ਉਰੇ ਆਪਣੇ ਰੇਲਵੇ ਸਟੇਸ਼ਨ ਤੋਂ ਚੱਲ ਕੇ ਦਾਣਾ ਮੰਡੀ ਆ ਕੇ ਉਹਦਾ ਪੁਤਲਾ ਫੂਕਿਆ ਤੇ ਉਸ ਨੂੰ ਦੱਸਿਆ ਵੀ ਮੋਦੀ ਸਾਹਿਬ ਹੁਣ ਵੀ ਸੁਧਰ ਜਾ, ਕਿਸਾਨਾਂ ਦੇ ਹੱਕ ਵਾਪਸ ਕਰ ਦੇ। ਜੇ ਕਿਸਾਨਾਂ ਦੇ ਹੱਕ ਵਾਪਸ ਨਾ ਹੋਏ ਤੇਰਾ ਹਰੇਕ ਸਾਲ ਇੱਕੜੇ ਪੁਤਲਾ ਫੂਕਿਆ ਜਾਊਗਾ ਜਿਵੇਂ ਰਾਵਣ ਦਾ ਫੂਕਿਆ ਜਾਂਦਾ। ਜਿਹੜੀ ਕਿਸਾਨਾਂ ਦੀ ਮੀਟਿੰਗ ਹੋ ਰਹੀ ਹੈ 27 ਨੂੰ, ਉਹ ਤੋਂ ਬਾਅਦ ਅਗਲਾ ਪ੍ਰੋਗਰਾਮ ਲਿਖਿਆ ਜਾਊਗਾ? ਲਿਖਿਆ ਜਾਊਗਾ ਜਿਵੇਂ ਸਾਡੀਆਂ ਅਗਲੀਆਂ ਜਥੇਬੰਦੀਆਂ ਐਲਾਨ ਕਰਨਗੀਆਂ, ਅਸੀਂ ਉਸ ਹਿਸਾਬ ਨਾਲ ਰੂਟੀਨ ਚ ਚੱਲਾਂਗੇ। ਦੂਜੇ ਬੰਨੇ ਮੰਡੀਆਂ ਚ ਫਸਲ ਦਾ ਜ਼ੋਰ ਆ, ਕਿਸਾਨਾਂ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਕੰਮ ਦੇ ਦਿਨ ਦੀ? ਸਾਡੇ ਨਾਲ ਵਧੀਆ ਸਹਿਯੋਗ ਮਿਲ ਰਿਹਾ, ਕੁਛ ਵੀਰ ਆਪਣੀਆਂ ਝੋਨਾ ਵੱਢ ਰਹੇ ਆ ਤੇ ਕੁਛ ਵੀਰ ਆਪਣੇ ਕਣਕ ਬੀਜ ਰਹੇ ਆ। ਹੌਲੀ ਹੌਲੀ ਸਹਿਯੋਗ ਸਾਡੇ ਨਾਲ ਵਧੀਆ ਚੱਲ ਰਿਹਾ, ਕੁਛ ਵੀਰ ਸਾਡੇ ਨਾਲ ਚੱਲੇ ਹੋਏ ਨੇ ਵਧੀਆ, ਹੋਰ ਆ ਰਹੇ ਨੇ ਪਿੰਡਾਂ ਚੋਂ ਕਣਕ ਦੀ ਬਿਜਾਈ ਖਤਮ ਕਰਕੇ ਝੋਨਾ ਕੱਟ ਕੇ।
ਕਰਤਾਰ ਸਿੰਘ ਧਾਲੀਵਾਲ ਜੋ ਅੱਜ ਅਸੀਂ ਇਹ ਪੁਤਲੇ ਫੂਕੇ ਆ ਇਹ ਸੈਂਟਰ ਗੌਰਮੈਂਟ ਨੇ ਜਿਹੜੇ 3 ਕਾਨੂੰਨ ਬਣਾ ਦਿੱਤੇ ਹੈ ਇਹ ਕਿਸਾਨ ਦੇ ਮੌਤ ਦੇ ਵਾਰੰਟ ਆ ਕਿਉਂਕਿ ਸਾਨੂੰ ਇਹਨਾਂ ਨੇ ਤਾਰਾ ਲਾ ਕੇ ਸਰਕਾਰ ਬਣਾਈ ਸੀ ਵੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ ਉਹ ਰਿਪੋਰਟ ਲਾਗੂ ਕਰਨ ਦੀ ਬਜਾਏ ਇਹਨਾਂ ਨੇ ਸਾਡੇ ਤੇ 3 ਕਾਲੇ ਕਾਨੂੰਨ ਲੈ ਆਉਂਦੇ ਇਹ 3 ਕਾਲੇ ਕਾਨੂੰਨ ਇਹ ਕਾਲੇ ਕਾਨੂੰਨ ਆ ਇਹਨਾਂ ਦੇ ਵਿੱਚ ਪੈਦਾ ਕਰ ਪਹਿਲਾ ਕਾਨੂੰਨ ਆ ਜਿਹੜਾ ਵੀ ਜਿੰਨੀ ਮਰਜ਼ੀ ਜਮ੍ਹਾਂਖੋਰੀ ਕਰ ਸਕਦਾ 70 ਦੇ ਵਿੱਚ ਕਿਸਾਨ 100 ਮਣ ਕਣਕ ਨਹੀਂ ਰੱਖ ਸਕਦਾ ਸੀ ਉਹ ਜਮ੍ਹਾਂਖੋਰੀ ਜਿੰਨੀ ਮਰਜ਼ੀ ਕਰ ਸਕਦੀਆਂ ਕੰਪਨੀਆਂ ਜਿਹਦੇ ਵਿੱਚ ਪੈਦਾ ਕਰਨ ਵਾਲਾ ਵੀ ਲੁੱਟਿਆ ਜਾਊਗਾ ਤੇ ਖਾਣ ਵਾਲਾ ਵੀ ਲੁੱਟਿਆ ਜਾਊ ਦੂਜਾ ਇਹਨਾਂ ਨੇ ਕੰਟੈਕਟ ਖੇਤੀ ਜਿਹੜੀ ਜਾਂਦੀ ਹੈ ਜਿਹਨੂੰ ਅਸੀਂ ਕਰਾਰਨਾਮਾ ਕਹਿੰਦੇ ਉਹਦੇ ਵਿੱਚ ਕਿਸਾਨ ਵੀਰੋ ਬੀਜੇ ਕੰਪਨੀ ਨੇ ਮੱਧ ਪ੍ਰਦੇਸ਼ ਦੇ ਵਿੱਚ ਕਿਸਾਨਾਂ ਤੋਂ ਬੀਜ ਬੈਠੇ ਉਹਨਾਂ ਦੇ ਕਰੋੜਾਂ ਰੁਪਏ ਦੇ ਮਾਨਹਾਨੀ ਦੇ ਦਾਅਵੇ ਚੱਲ ਰਹੇ ਆ ਕਿਸਾਨ ਵੀਰੋ ਇਹ ਸਾਡੀਆਂ ਜ਼ਮੀਨਾਂ ਖੋ ਲੈਣਗੇ ਉਸ ਤੋਂ ਬਾਅਦ ਜਗਰੂਪ ਸਿੰਘ ਪਿੰਡ ਕਰਾਰ ਮਾਜਰਾ ਜੀ ਜਿਹੜਾ ਸਾਬਕਾ ਫੌਜੀ ਨੇ ਇਹਨਾਂ ਵੀ ਕਿਸਾਨਾਂ ਦਾ ਸਮਰਥਨ ਕੀਤਾ ਕੀ ਲੱਗਦਾ ਵੀ ਕਿਸਾਨਾਂ ਨਾਲ ਧੱਕਾ ਕਿੰਨਾ ਕੁ ਹੋ ਗਿਆ ਸਰਕਾਰ ਧੱਕਾ ਬਹੁਤ ਜ਼ਿਆਦਾ ਹੋ ਰਿਹਾ ਜੋ ਅੰਨਦਾਤਾ ਪੰਜਾਬ ਦਾ ਹਿੰਦੁਸਤਾਨ ਨੂੰ ਰੋਟੀ ਵਰਤੇ ਵਿੱਚ ਖਾਣਾ ਦੇ ਰਿਹਾ ਇਹੋ ਜਿਹਾ ਰੋਟੀ ਦਿੰਦਾ ਅੰਨ ਪੈਦਾ ਕਰਦਾ ਉਹਦੇ ਨਾਲ ਮੋਦੀ ਸਰਕਾਰ ਧੱਕਾ ਕਰੀ ਆ ਇਹ ਨਹੀਂ ਸਹਿਣ ਸਕਦੀ ਅਸੀਂ ਨਹੀਂ ਝੱਲਾਂਗੇ ਮੋਦੀ ਸਰਕਾਰ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਸਾਡਾ ਸੰਘਰਸ਼ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ ਉਹਨਾਂ ਚਿਰ ਸੰਘਰਸ਼ ਸਾਡਾ ਤੇਜ਼ ਹੁੰਦਾ ਜਾਊਗਾ ਤਕਰੀਬਨ ਜੇ ਉਹ ਸਾਡੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਕਿਹਾ ਜੈ ਜਵਾਨ ਜੈ ਕਿਸਾਨ ਜੋ ਅੱਜ ਹਿੰਦੁਸਤਾਨ ਦਾ ਜਵਾਨ ਤੇ ਕਿਸਾਨ ਸੜਕਾਂ ਉੱਪਰ ਆ ਜੋ ਉਹ ਦੇਸ਼ ਆ ਜੋ ਕਾਮਯਾਬ ਨਹੀਂ ਦਰਭਾਗਿਆ ਅਸੀਂ ਕਾਲੇ ਕਾਨੂੰਨ ਜਿੰਨਾ ਚਿਰ ਵਾਪਸ ਨਹੀਂ ਹੁੰਦੇ ਅਸੀਂ ਚਾਹੇ ਜਾਨ ਜਾਏ ਚਾਹੇ ਸਾਡੀ ਕੁਰਬਾਨੀ ਦੇਣੀ ਪਵੇ ਅਸੀਂ ਪਿੱਛੇ ਨਹੀਂ ਹਟਾਂਗੇ ਕਿਸਾਨਾਂ ਦਾ ਪੂਰਾ ਸਾਥ ਦੇਵਾਂਗੇ ਕਾਨੂੰਨ ਬਣਾਏ ਨੇ ਦੁਸਹਿਰੇ ਵਾਲੇ ਦਿਨ ਪੁਤਲਾ ਫੂਕਣਾ ਕਰਾਂਗੇ ਸਾਰੇ ਪੰਜਾਬ ਲੈਵਲ ਤੇ ਜਿਹੜਾ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਐਵੇਂ ਚੱਲਦਾ ਰਹੂਗਾ ਜਾਂ ਮੋਦੀ ਕਰਦੇ ਸਾਡਾ ਜਿੰਨਾ ਚਿਰ ਬਿੱਲ ਰੱਦ ਨਹੀਂ ਹੁੰਦੇ ਸਾਡਾ ਧਰਨਾ ਪ੍ਰਦਰਸ਼ਨ ਏਦਾਂ ਹੀ ਚੱਲਦਾ ਰਹੂਗਾ ਜਿਹਨਾਂ ਦੇ ਰਾਹ ਰੇਲਵੇ ਸਟੇਸ਼ਨ ਤੇ ਧਰਨਾ ਚੱਲਦਾ ਰਹੂਗਾ ਜੋ ਜਥੇਬੰਦੀਆਂ ਸਾਨੂੰ ਪ੍ਰੋਗਰਾਮ ਦੇਣਗੀਆਂ ਉਸ ਪ੍ਰੋਗਰਾਮ ਨਾਲ ਅਸੀਂ ਸਿਰੇ